ਉਹਨੂੰ ਅਸੀਂ ਰਿਟਰੀਵ ਕਰ ਸਕੀਏ। 70,000 ਕਰੋੜ ਰੁਪਏ ਦੇ ਜਿਹੜੇ ਐਸੈਟਸ ਵਿਕੇ ਔਰ ਨੌਜਵਾਨ ਲੈਕ ਆਫ ਓਪਰਚੁਨਿਟੀ ਕਰਕੇ ਸੂਬਾ ਛੱਡ ਕੇ ਬਾਹਰ ਪਰਤਣ ਲੱਗ ਗਏ, ਮਾਂ ਬਾਪ ਨੂੰ ਵੀ ਬਾਹਰ ਲਿਜਾਣ ਲੱਗ ਗਏ। ਇਹ ਉਸ ਸਮੱਸਿਆ ਦਾ ਸੋਚਿਆ ਸਮਝਿਆ ਹੱਲ ਹੈ। ਇਟ ਹੈਜ਼ ਅ ਹੋਲਿਸਟਿਕ ਅਪਰੋਚ, ਸਰਵਪੱਖੀ ਵਿਕਾਸ ਦੀ ਬੜੀ ਕੰਸਲਟੇਸ਼ਨ ਦੇ ਨਾਲ। ਇਟ ਇਜ਼ ਅ ਰਿਸਰਚ ਡਰਿਵਨ program. It is not a flash in the pan. Over years, I have worked on it, and there are shining examples that we will follow to redress this very grievous problem today in Punjab, which is the core. ऐसे करके मैं कहता रहा कि we are not fighting this election for the next election. We are fighting this election for generation next. ਅਸੀਂ ਇਸ ਇਲੈਕਸ਼ਨ ਨੂੰ ਅਗਲੀ ਜਨਰੇਸ਼ਨ ਦੇ ਲਈ ਲੜ ਰਹੇ ਹਾਂ ਔਰ ਉਹਦਾ ਇੱਕ ਯੂਥ ਦਾ ਜਿਹੜਾ ਪਲਾਨ ਉਹ 3 ਹਿੱਸਿਆਂ ਦੇ ਵਿੱਚ ਹੈ। ਯੂਥ ਦੀ ਸਕਿਲਿੰਗ, ਉਹਦੀ ਐਂਟਰਪ੍ਰੀਨਰਸ਼ਿਪ ਤੇ ਉਹਨੂੰ ਸਪੋਰਟਿੰਗ ਓਪਰਚੁਨਿਟੀ। ਮੈਂ ਪਹਿਲੇ ਹਿੱਸੇ ਤੋਂ ਸ਼ੁਰੂ ਕਰਨ ਜਾ ਰਿਹਾ। ਮਲਟੀਪਲ ਪ੍ਰੋਂਗਡ ਅਪਰੋਚ, enabling environment, ਯੂਥ ਨੂੰ ਇੱਕ ਐਂਟਰਪ੍ਰੀਨਰ ਬਣਾਉਣਾ, ਆਪਦੇ ਪੈਰਾਂ ਤੇ ਖੜਾ ਕਰਨਾ, ਉਹਦੇ ਸਵਾਭਿਮਾਨ ਦੀ ਲੜਾਈ ਲੜਨੀ, ਉਹਦੇ ਸਨਮਾਨ ਦੀ ਲੜਾਈ ਲੜਨੀ, ਉਹਦੀਆਂ ਨਜ਼ਰਾਂ ਦੇ ਵਿੱਚ ਉਹਨੂੰ ਚੁੱਕਣਾ ਔਰ ਉਹਦੇ ਕੌਨਫੀਡੈਂਸ ਨੂੰ ਇੱਕ ਬੂਸਟ ਦੇਣੀ। The step 1 that I'm talking about is about Sardar Manmohan Singh's vision, following in the footsteps of Sardar Manmohan Singh. A cluster-based development model is going to be formed in Punjab. ਹੁਣ ਇਹ ਕਲਸਟਰ ਜਿਹੜਾ ਹੈਗਾ ਇਹਦਾ ਮੈਂ ਮਤਲਬ ਸਮਝਾਉਣਾ ਚਾਹਨਾ ਔਰ ਮੈਂ ਇੱਕ ਡਾਇਲੌਗ ਕਰਨਾ ਚਾਹਨਾ ਯੂਥ ਨਾਲ। ਜਿਹੜੇ ਨੌਜਵਾਨ ਨੇ ਸਾਡੇ, ਜਿਹੜੇ ਅੱਜ ਹਤਾਸ਼ ਨੇ, ਨਿਰਾਸ਼ ਨੇ, ਉਹਨਾਂ ਦੇ ਨਾਲ ਮੈਂ ਇਹ ਡਾਇਲੌਗ ਕਰਕੇ ਇੱਕ ਆਤਮ ਵਿਸ਼ਵਾਸ, ਇੱਕ ਅਲਖ ਜਗਾਉਣ ਦਾ ਪ੍ਰਯਾਸ ਕਰਨਾ ਚਾਹੁੰਦਾ। ਕੋਈ ਵੀ ਕਲਸਟਰ ਦੀ ਜਦੋਂ ਗੱਲ ਹੁੰਦੀ ਹੈ ਤੇ ਉੱਥੇ ਇੱਕ ਸਿਮਿਲਰ ਬਿਜ਼ਨਸ ਹੁੰਦਾ ਹੈ, ਇੱਕ ਸਿਮਿਲਰ ਕ੍ਰੌਪ ਪੈਟਰਨ ਹੁੰਦਾ ਹੈ, ਸੋਇਲ, ਲੈਂਡ, ਲੋਕਲ ਨੌਲੇਜ ਤੇ ਇੱਕ ਤਰ੍ਹਾਂ ਦੀ ਸਪੈਸ਼ਲਿਟੀ ਔਰ ਇੱਕ ਤਰ੍ਹਾਂ ਦੀ ਸਕਿੱਲ ਹੁੰਦੀ ਹੈ ਉਸ ਏਰੀਏ 'ਚ। ਇਸੇ ਸਕਿੱਲ ਨੂੰ ਫੜ ਕੇ, ਇਸੇ ਸਪੈਸ਼ਲਿਟੀ ਨੂੰ ਫੜ ਕੇ, ਇਸੇ ਕ੍ਰੌਪ ਪੈਟਰਨ ਨੂੰ ਫੜ ਕੇ, ਸੋਇਲ ਦੀ ਰਿਸਰਚ ਦੇਖ ਕੇ ਅਸੀਂ ਉਸ ਜਗ੍ਹਾ ਦੇ ਉੱਤੇ ਇੱਕ ਸਪੈਸੀਫਿਕ ਕਲਸਟਰ ਖੜਾ ਕਰਾਂਗੇ। ਉਹਦੇ ਚਾਹੇ 100 ਕੰਪਨੀਜ਼ ਹੋਣ, ਚਾਹੇ ਨੌਜਵਾਨਾਂ ਦੇ 5-5 ਨੌਜਵਾਨਾਂ ਦੇ ਗਰੁੱਪਸ ਹੋਣ, ਔਰ ਉਹ ਬੜਾ ਕੇਅਰਫੁਲੀ ਥਾਟ ਹੈ with relevant skill training institutions and enabling business friendly environment. This is what we want to create. Mohali is going to be the future of Punjab, and I say it categorically कि मोहाली पंजाब दा एजुकेटेड यूथ गोज टू पूना, पता करो, हैदराबाद, बेंगलोर, गुड़गांव. Why can't similar opportunities in IT exist in Punjab? Therefore, we will create Mohali as the IT hub and startup city of Punjab. Mohali will be the startup city and IT hub of Punjab. That I say categorically. ਤੁਸੀਂ ਮੋਹਾਲੀ ਦੇ ਆਲੇ ਦੁਆਲੇ ਕਾਲਜ ਦੇਖੋ, ਤੁਸੀਂ ਉਹਨਾਂ ਦੀ ਸਪੈਸ਼ਲਿਟੀ ਦੇਖੋ, ਤੁਸੀਂ ਉਹਨਾਂ ਦੀ ਲੀਗ ਦੇਖੋ। It will be the education hub and the new technology and advanced machinery cluster for Punjab. This is going to be the foremost investment that Punjab sees in the near future, with close proximity to a very well-designed airport. We see Mohali as the engine driver of Punjab. और मैं छाती ठोक के कह सकता मोहाली विल बी द सिलिकॉन वैली ऑफ नॉर्थ इंडिया। लुधियाना इनू मैनचेस्टर कहा जाता है, बिजनेस सेंटर कहा जाता है। मैं एक ट्वीट भी पाया सी
ਤੁਸੀਂ ਸਾਰੇ ਅਵਗਤ ਹੋ। ਨੌਜਵਾਨ ਖਾਸ ਤੌਰ ਤੇ ਉਸ ਟਵੀਟ ਦੇ ਨਾਲ ਬੜੇ ਪ੍ਰਸੰਨ ਹੋਏ। ਆਈ ਗॉट ਅ ਟ੍ਰਿਮੈਂਡਸ ਰਿਸਪੌਂਸ। ਦਿਸ ਵਾਸ ਬਿਕॉज ਮੈਂ ਇਹ ਸੋਚ ਰੱਖਿਆ ਸੀ ਪਹਿਲਾਂ, ਕਿੰਨਿਆਂ ਵਰਕਰਾਂ ਨਾਲ ਡਿਸਕਸ਼ਨ ਕੀਤੀ, ਲੁਧਿਆਣੇ ਦੇ ਕਿੰਨੇ ਲੋਕਾਂ ਨਾਲ, ਕਿੰਨੇ ਇੰਡਸਟਰੀਅਲਿਸਟਾਂ ਨਾਲ ਡਿਸਕਸ਼ਨ ਕੀਤੀ। ਲੁਧਿਆਣਾ will be the hub of electrical vehicles. New EV and semiconductor policy to make Punjab hub of EV and semiconductor business. That is what we foresee for the cluster in Ludhiana. Environment sustainability, ਉੱਥੇ bicycle industry है, ਅਸੀਂ ਉੱਥੇ battery industry ਨਾਲ ਲੈ ਕੇ ਆਵਾਂਗੇ। It already exists. We will facilitate it. Why can't electric vehicles be formed in Punjab? And why can't the government facilitate it? We'll be the first customer of EV scooties that we are going to give to college girls. And when I say EV scooties, ਤੁਸੀਂ ਦੇਖੋ ਸਭ ਤੋਂ ਵੱਡੀ ਚਿੰਤਾ ਮਾਂ-ਬਾਪ ਨੂੰ ਕਾਲਜ ਗੋਇੰਗ ਗਰਲਸ ਦੀ ਰਹਿੰਦੀ ਹੈ। ਉਹ ਮਹਿਫੂਜ਼ ਰਹਿਣਗੀਆਂ, ਉਹਨਾਂ ਦੇ ਸਵਾਭਿਮਾਨ ਤੇ ਉਹਨਾਂ ਦੀ ਛੇੜਛਾੜ, ਉਹਨਾਂ ਦੀ ਬੱਸਾਂ ਦਾ ਟਰੈਵਲ, ਉਹਨਾਂ ਦਾ ਤੁਰ ਕੇ ਜਾਣਾ। ਐਂਡ ਇਟ ਇਜ਼ ਬਹੁਤ ਸਸਤੀਆਂ ਕਲਸਟਰ ਦੇ ਵਿੱਚ ਤੁਸੀਂ ਇਹਦੀ ਪ੍ਰੋਡਕਸ਼ਨ ਕਰ ਸਕਦੇ ਹੋ ਜੀ। ਹੈਂਡਲੂਮ ਐਂਡ ਗਾਰਮੈਂਟਸ ਕਲਸਟਰ, ਆਟੋਟੈਕ ਕਲਸਟਰ, ਫਾਊਂਡਰੀ ਕਲਸਟਰ, ਟੂਲਸ ਐਂਡ ਸਪੇਅਰ ਪਾਰਟਸ, ਨਿਊ EV ਐਂਡ ਸੈਮੀਕੰਡਕਟਰ ਪਾਲਿਸੀ, ਪੰਜਾਬ ਹਬ ਆਫ EV ਐਂਡ ਸੈਮੀਕੰਡਕਟਰ ਪਾਲਿਸੀ। ਲੁਧਿਆਣੇ ਨੂੰ ਦੁਬਾਰਾ ਕਾਂਗਰਸ ਪਾਰਟੀ ਔਰ ਪੰਜਾਬ ਸਰਕਾਰ ਅਗਰ ਆਉਂਦੀ ਹੈ ਤੇ ਨੰਬਰ 1 ਥਾਂ ਦੇ ਉੱਤੇ ਖੜਾ ਕਰਾਂਗੇ। ਦਿਸ ਇਜ਼ ਆਰ ਪਲਾਨ। ਕਪੂਰਥਲਾ ਤੇ ਬਟਾਲਾ 500 ਫਾਊਂਡਰੀਆਂ ਸੀ, ਵੱਡੀਆਂ ਇੰਡਸਟਰੀਆਂ ਚੱਲਦੀਆਂ ਸੀ, ਫਰੇਟ ਨੇ ਮਾਰਤੀਆਂ। We are going to revive it through a proper plan. It will be given in the manifesto. Batala is for foundry and general engineering cluster. ਪਟਿਆਲੇ ਦੇ ਵਿੱਚ ਫੁਲਕਾਰੀ ਇਹ ਕਲਸਟਰ ਬਣੇਗਾ। ਦੇਸੀ ਜੁੱਤੀਆਂ, ਜੁਐਲਰੀ, ਕਟਿੰਗ ਟੂਲ ਕਲਸਟਰ ਐਂਡ ਫੂਡ ਪ੍ਰੋਸੈਸਿੰਗ। ਗੋਬਿੰਦਗੜ੍ਹ ਸਟੀਲ ਦੀ ਇੰਡਸਟਰੀ ਹੈ ਸਾਹਿਬ ਉੱਥੇ। Automotive related clusters along with steel re-rolling. As per PhD Chamber of Commerce, steel industry already exists. Automotive components can be built in furtherance to it. ਜਿੱਥੇ ਸਟੀਲ ਦੀ ਇੰਡਸਟਰੀ ਹੈ, ਜਿੱਥੇ ਸਟੀਲ ਦੀਆਂ ਰੋਲਿੰਗ ਮਿਲਸ ਨੇ, ਉੱਥੇ ਆਟੋਮੋਟਿਵਸ ਦੇ ਪਾਰਟ ਇਨ ਫਰਦਰੈਂਸ ਟੂ ਦੀ ਕਲਸਟਰ that we want to have in ਮੰਡੀ ਗੋਬਿੰਦਗੜ੍ਹ। ਜਲੰਧਰ ਦੇ ਵਿੱਚ, ਔਰ ਮੈਂ ਇਹ ਕੈਟੇਗੋਰੀਕਲੀ ਕਹਿ ਰਿਹਾ ਕਿ ਅੰਮ੍ਰਿਤਸਰ, ਜਲੰਧਰ ਔਰ ਮੋਹਾਲੀ ਦੇ ਲਈ ਅਸੀਂ SEZ ਮੰਗਾਂਗੇ, ਸਪੈਸ਼ਲ ਇਕਨੋਮਿਕ ਜ਼ੋਨਸ। ਜਿੱਥੋਂ ਤੁਸੀਂ ਦੇਖੋਗੇ ਹਰਿਆਣੇ 'ਚ 50-60 ਨੇ, ਦਿੱਲੀ ਕਿੰਨੇ ਨੇ, ਸਾਡੇ ਕਿਸੇ ਨੇ ਪ੍ਰਯਾਸ ਹੀ ਨਹੀਂ ਕੀਤੇ। ਔਰ ਉਹ SEZ ਦਾ ਐਡਾ ਫਾਇਦਾ ਹੈ ਕਿ ਕੋਈ ਬਗੈਰ ਟੈਕਸ ਦੇ ਤੁਸੀਂ ਐਕਸਪੋਰਟ ਕਰ ਸਕਦੇ ਹੋ। And that is something which is a one-way ticket to prosperity for those who produce goods of speciality in that SEZ. Amritsar to be the medical tourism hub. ਤੁਸੀਂ ਦੇਖੋਗੇ ਹਾਰਟ ਦੀ ਸਰਜਰੀ ਅਗਰ 5 ਲੱਖ ਦੀ ਹੁੰਦੀ ਹੈ ਅਮਰੀਕਾ 'ਚ, ਤੇ ਇੱਥੇ ਉਹੀ ਸਰਜਰੀ 70-80 ਹਜ਼ਾਰ ਦੀ ਹੁੰਦੀ ਹੈ। ਜੇ ਕਿਸੇ ਨੇ ਗੋਡਾ ਆਪਦਾ ਰਿਪਲੇਸ ਕਰਾਉਣਾ ਤੇ 5 ਗੁਣਾ ਘੱਟ ਤੇ ਇੱਥੇ ਹੁੰਦਾ। ਮੈਡੀਕਲ ਟੂਰਿਜ਼ਮ ਤੁਸੀਂ ਉਜ਼ਬੇਕਿਸਤਾਨ, ਕਜ਼ਾਕਿਸਤਾਨ, ਅਰਮੇਨਿਸਤਾਨ ਤੁਸੀਂ ਦੇਖੋ ਕਿੰਨੇ ਲੋਕ ਟਰੈਵਲ ਕਰਦੇ ਆ ਇੱਥੇ ਸਪੈਸ਼ਲਿਸਟ ਇਲਾਜ ਕਰਾਉਣ ਦੇ ਲਈ। ਅਕ੍ਰੋਸ ਦ ਬਾਰਡਰ ਵੀ ਵਾਂਟ ਟੂ ਬਿਲਡ ਅੰਮ੍ਰਿਤਸਰ as the medical tourism hub along with Jalandhar, because airport ਦੀ proximity ਹੈ ਔਰ ਕਿਸੇ ਦੇ ਆਉਣ ਜਾਣ ਦੇ ਲਈ ਕੋਈ ਪ੍ਰੋਬਲਮ ਨਹੀਂ ਹੈ। ਔਰ ਇਹਦੇ ਨਾਲ ਅੰਮ੍ਰਿਤਸਰ to be the tourism hub, ਜਿੱਥੇ 1.25 ਲੱਖ ਬੰਦਾ SGPC ਕਹਿੰਦੀ ਹੈ, it is the 4th most wanted destination in the whole world, ਜਿੱਥੇ 1.25 ਲੱਖ ਬੰਦਾ ਰੋਜ਼ ਮੱਥਾ ਟੇਕਣ ਆਉਂਦਾ। ਲੋਕਲ ਪੋਪੂਲੇਸ਼ਨ ਨੂੰ ਅਗਰ ਕੱਢ ਦਈਏ ਤੇ ਅਸੀਂ 50,000 ਨੂੰ ਵੀ ਅਗਰ ਉੱਥੇ 2 ਦਿਨ ਠਹਿਰਾ ਦਈਏ ਤੇ look at the indirect boost that it will give our economy. And I mean it from the core of my heart, whether it is Harike Patan or the 19 destinations that I had marked in Amritsar, ਚਾਹੇ ਤਿੰਨੇ ਚਾਰੇ ਤਖਤ ਹੋਣ, ਚਾਹੇ NRI ਵੀਰਾਂ ਨੂੰ ਬਾਹਰੋਂ ਇਨਵਾਈਟ ਕਰਨਾ ਹੋਵੇ, connecting to their roots. This
is a plausible factor when it comes to Amritsar being the tourism hub, knitting cluster. Government will facilitate it further. SEZ ਦੀ ਮੰਗ ਹੋਏਗੀ। ਜਲੰਧਰ ਦੇ ਵਿੱਚ ਸਰਜੀਕਲ ਮੈਡੀਕਲ ਇਕੁਇਪਮੈਂਟਸ ਦਾ ਕਲਸਟਰ ਹੋਏਗਾ। ਸਪੋਰਟਿੰਗ ਗੁੱਡਸ ਦਾ ਕਲਸਟਰ ਹੋਏਗਾ। ਆਦਮਪੁਰ 에ਅਰਪੋਰਟ ਨੂੰ ਅਸੀਂ ਖੜਾ ਕਰਾਂਗੇ 200%. We will ask for a SEZ over here, special economic zone. Medical, surgical medical equipment cluster, sports goods, Adampur Airport to be revamped, medical tourism in Jalandhar. Already 400 hospitals are there in Jalandhar. This is a research-driven program. This is not my program. This is not my model. This is a Punjab model for everybody. Sarv-pakhi vikas de lai. Therefore, this research is not something that we've done in the last 1.5 months. It's a driven program for almost 2.5 years. अगला है जी मलोट ते मुक्तसर टेक्सटाइल ते फार्म इक्विपमेंट। कोई भी फार्म इक्विपमेंट बनेगी तो वो मलोट मुक्तसर बनेगी। तुम देखो उत्थे ऑलरेडी एग्जिस्टेंट इंडस्ट्री है which specializes in this cluster, and we will actually facilitate it. Bathinda te Mansa petrochemicals, oil refinery te foundries. This already exists. Therefore, the clusters that we are talking about, I end it over here, the 13 agro processing cluster food parks. फर्क की है ये जड़े फूड पार्क्स ने इन्हां च फर्क की है भाई कोई भी पूछ सकता है ਇਹਦੇ ਚ ਜ਼ਮੀਨ ਅਸਮਾਨ ਦਾ ਫਰਕ ਹੈ ਕਿ ਜਿਹੜੇ 13 ਫੂਡ ਪਾਰਕਸ ਅਸੀਂ ਖੋਲ ਰਹੇ ਹਾਂ ਇਹ ਬਿਰਲਿਆਂ ਟਾਟਿਆਂ ਦੇ ਨਹੀਂ ਹੋਣੇ ਇਹ ਪੰਜਾਬ ਦੇ ਨੌਜਵਾਨ ਦੇ ਹੋਣੇ ਪ੍ਰੋਸੈਸਿੰਗ especially food processing will be done by the youth of Punjab, by the farmer of Punjab, and not Birlas and Tatas. And that is why I say Babe Nanak de ਜਿਹੜੇ ਮੌਲਾਂ ਦੇ ਵਿੱਚ ਸਟੋਰ ਪੰਜਾਬ ਫਾਰਮਰਸ ਦੇ ਪੰਜਾਬ ਦੇ ਯੂਥ ਦੇ ਉਹ ਖੁੱਲਣਗੇ ਔਰ ਮੈਂ ਕਹਿੰਦਾ ਅਲਖ ਜਗੇਗੀ ਉਸ ਯੂਥ ਦੇ ਵਿੱਚ ਜਿਹੜਾ ਇਸ ਓਪਰਚੁਨਿਟੀ ਨੂੰ ਬਾਹਰ ਲੱਭਣ ਜਾਂਦਾ ਟੈਲੈਂਟ ਇਜ਼ ਨਥਿੰਗ ਵਿਦਆਊਟ ਓਪਰਚੁਨਿਟੀ ਐਂਡ ਟੈਲੈਂਟ ਹੈਜ਼ ਟੂ ਬੀ disciplined, harnessed, and controlled. Is control de lai bhi we have a very specific plan. Koda bagair kathi de hove sittega, lekin kathi pai hove, akhan de ho lai hove, te lagam hove te destination te pahunchayega. Therefore, you need to control, skill the youth. Odi energy nu channelize karna bada important hai, taaki onu ek high mile. 13 agro-processing clusters, food parks for empowering farmers and youth to become entrepreneurs, processors and traders. नौकरी मंगेगा नहीं देगा और ये बिल्कुल संभव है साहब, बिल्कुल संभव है। देखो agro-processing centers and food parks will be based on the cooperative basis and crop speciality. And cooperative दी गल मैं पहला तो करदा It is to unite people. छोटा फार्मर वड्डे फार्मर नाल यूनाइट करेगा, अपनी प्राइस डिटरमिन करेगा। अगर प्रोसेसिंग होएगी ते अपने फूड आर्टिकल नू प्रोसेस करके बेचन दी समर्था रखेगा और वो समर्था I challenge anybody to sit with me is 20 times that he gets. Minimum 20 times up when you talk of derivatives, when you talk of food processing. And here is what I have actually gathered as research. I'm putting it in front of you. Area will be divided basis the crop suitability for that area. ਭਾਈ ਰਾਜਸਥਾਨ ਬਾਰਡਰ ਦੇ ਕੋਲ ਜਿੰਨਾ ਵੀ ਏਰੀਆ ਕਪਾਹ ਦਾ ਉਧਰੋਂ ਇਧਰ ਨੂੰ ਆ ਜਾਓ ਸ਼ਾਹਕੋਟ ਵਾਲੇ ਪਾਸੇ ਆਲੂਆਂ ਦਾ ਇਧਰ ਨੂੰ ਆ ਜਾਓ ਕਿਤੇ ਝੋਨੇ ਦਾ ਇਸ ਕਰਕੇ ਉਹ ਇਸ ਬੇਸਿਸ ਦੇ ਉੱਤੇ ਹੀ ਕਲਸਟਰ ਬਣਨਗੇ ਕੋਆਪਰੇਟਿਵ ਬੇਸਿਸ ਕ੍ਰੌਪ ਸਪੈਸ਼ਲਿਟੀ ਦੇ ਬੇਸਿਸ ਦੇ ਉੱਤੇ wheat and rice derivatives this is the ticket to success ਸਾਹਬ ਜਿਹੜੀ wheat and rice derivative market ਹੈ 80 ਬਿਲੀਅਨ US ਡਾਲਰਸ ਦੀ ਹੈ 1 ਬਿਲੀਅਨ ਦਾ ਮਤਲਬ 1 ਬਿਲੀਅਨ ਦਾ ਮਤਲਬ ਹੈ 100 ਕਰੋੜ ਰੁਪਈਆ 100 ਕਰੋੜ US ਡਾਲਰ
It is a $80 billion US industry, ਜਿਹਦੇ ਚੋਂ ਪੰਜਾਬ 0.1 ਵੀ ਨਹੀਂ ਹੈ। The torch bearer of agriculture, the torch bearer of farming is not even 0.1%. Impossible is a word only in the dictionary of the fools. ਮੈਂ ਇਸ ਯੂਥ ਨੂੰ ਕਹਿਣਾ ਕਿ ਕੀ ਭਾਈ ਅਸੀਂ ਜਿਹੜਾ ਝੋਨਾ ਉਗਾਉਂਦੇ ਆ 1 ਕਿਲੋ ਝੋਨੇ ਤੇ 5 ਲੀਟਰ ਪਾਣੀ ਲਾਉਂਦੇ ਆ, ਕਿੰਨੀਆਂ SYLਾਂ ਐਕਸਪੋਰਟ ਕਰਦੇ ਆ, ਪੰਜਾਬ ਦੇ ਪਾਣੀ ਨੂੰ ਬਿਲਕੁਲ ਥੱਲੇ ਤੱਕ ਲਿਜਾ ਕੇ ਡਾਰਕ ਜ਼ੋਨ ਬਣਾਉਂਦੇ ਆ। ਕੀ ਜੇ ਉਹ ਝੋਨਾ ਉਗਾਉਂਦੇ ਆ ਤੇ ਉਹਦੇ ਤੋਂ ਰਾਈਸ ਬ੍ਰੈਨ, ਰਾਈਸ ਆਇਲ, ਰਾਈਸ ਪ੍ਰੋਟੀਨ, ਰਾਈਸ ਫੈਟਸ, rice flour. Rice is used in cosmetics also. It is the easiest thing for us to do. It is the ticket to success. ਅਸੀਂ ਸਾਈਕਲ ਤੇ ਜਾਂ ਗੱਡੇ ਤੇ ਚੜ੍ਹ ਕੇ ਮਰਸੀਡੀਜ਼ ਦੇ ਅੱਗੇ ਨਹੀਂ ਨਿਕਲ ਸਕਦੇ। We will have to reinvent. We will have to think big. And this is our ticket to success. ਮੈਂ categorically ਕਹਿ ਰਿਹਾ ਕਿ ਪੰਜਾਬ holds tremendous export potential in wheat and rice products and its derivatives. ਔਰ ਇਹ ਮੈਂ ਤੁਹਾਨੂੰ ਜਿੰਨੀਆਂ ਵੀ ਚੀਜ਼ਾਂ ਦੱਸ ਰਿਹਾ ਤੁਸੀਂ ਨੋਟ ਕਰ ਸਕਦੇ ਹੋ, ਵੈਸੇ ਤੁਹਾਨੂੰ ਪ੍ਰੈਸ ਨੋਟ ਦਿੱਤਾ ਜਾਏਗਾ। ਇਹਦੇ ਚ ਰਾਈਸ ਸਟਾਰਚ, ਰਾਈਸ ਬ੍ਰੈਨ, ਰਾਈਸ ਆਇਲ, ਰਾਈਸ ਪ੍ਰੋਟੀਨ, ਰਾਈਸ ਫੈਟਸ, ਰਾਈਸ ਫਲਾਰ, ਕਾਸਮੈਟਿਕਸ, 3 wheat ਤੇ ਰਾਈਸ ਪ੍ਰੋਡਿਊਸਿੰਗ ਫੂਡ ਪਾਰਕਸ in ਮਾਝਾ, ਮਾਲਵਾ ਐਂਡ ਦੁਆਬਾ, export oriented units. Ready to eat, ready to cook, corn, rajma, rice, poha, processing fruits and vegetables, fruit juices, sauces, ਜਿੱਥੇ ਟਮਾਟਰ ਉਗਦਾ ਸੌਸ ਬਣਦੀ ਹੈ, ਟਮਾਟਰ ਸਿੱਟੇ ਪਏ ਹੁੰਦੇ ਆ, ਆਲੂ ਸਿੱਟੇ ਪਏ ਹੁੰਦੇ ਆ ਸੜਕਾਂ ਦੇ ਉੱਤੇ, ਕੋਈ ਚੁੱਕਣ ਵਾਲਾ ਨਹੀਂ ਹੁੰਦਾ। Dairy and bakery products, fishes and poultry. This is part 2. This is part 2 of empowering the youth and the farmer. ਇਹ step 2 ਜਿਹੜਾ ਹੈਗਾ, many attempts have been made to create clusters earlier also. ਇਹ ਪਹਿਲਾਂ ਵੀ ਕਈਆਂ ਨੇ ਕੋਸ਼ਿਸ਼ਾਂ ਕੀਤੀਆਂ, but mere declarations, announcements are not enough. एक cluster ਦੀ announcement ਕਰ ਦੇਣੀ, ਇਹਦੇ ਨਾਲ cluster ਨਹੀਂ ਬਣਨਾ। An enabling environment is the most important thing. A facilitating environment is the most important thing. ਤੇ government ਇਸ private sector ਦੇ ਵਿੱਚ invest ਕਰੇਗੀ। China became a superpower in 20-30 years in manufacturing, because of manufacturing. और जे ਇਹ ਅਸੀਂ ਆਪਣੀ food processing industry ਦੀ manufacturing ਕਰ ਕਰਨ ਲਾਤੀ, we can come at par with China. That is the potential, unlocked potential that we have. ਹੁਣ ਜਦੋਂ environment ਦੀ ਮੈਂ ਗੱਲ ਕਰਦਾ, facilitation of infrastructure investment by government in the relevant specific clusters, ਤੇ ਸਭ ਤੋਂ ਵੱਡੀ ਚੀਜ਼, ਸਭ ਤੋਂ ਵੱਡੀ announcement ਮੈਂ ਕਰ ਰਿਹਾ ਅੱਜ। This is the biggest announcement of the Punjab model that talks of clusters, that talks of how youth can be given power. It is Digital Punjab, online portal for single window system, faceless and time bound clearance. Faceless. कोई अफसर नहीं. On a digital portal, every clearance that you want, you will get. And this is what Digital Punjab wants to do. It is not that I'm talking about Punjab of today. ये 10 साल पहला होना चाहिए साहब। ये 10 साल पहला होना चाहिए सी। आज कोई करप्शन ना होंदी, ना तहसीलों च होंदी, ना पटवारियां कोल होंदी। जे मास्टर प्लान दे उत्ते खसरा नंबर इंपोज ना होए होंदे ते इत्थे 4-4 वार प्लॉट ना बेचदे होंदे जीरकपुर। हाँ जी, ते ऑनलाइन तुहानू नक्शे मिलदे, ऑनलाइन तुहानू बर्थ सर्टिफिकेट, डेथ सर्टिफिकेट ते तुहाडे घरां दे नक्शे मिलदे। ते ऑनलाइन पॉलिसी दे उत्ते आ जिहड़े बोर्ड बूड भी ने, जिथे 40-40 लाख आउंदा सी, सिद्धू ने करा के दित्ती, 36 करोड़ आया सी पहले लुधियाने च। This is the real future that we are looking for. One document, एक document तुसी अपने कंप्यूटर दे विच पंच करो और उस document दे नाल तुसी clearance लो। Only political will is required. Just once the document will have to be submitted and you can get a clearance. जिन्नियां district level clearances ने, and I say it categorically, किसी नूं चंडीगढ़ आने की लोड़ नहीं साहब, डिप्टी कमिश्नर लेवल दे उत्ते क्लीयरेंस होएगी। कोई बंदा
ਆਪਣੀ ਡਿਸਟ੍ਰਿਕਟ ਛੱਡ ਕੇ ਚੰਡੀਗੜ੍ਹ ਦੇ ਵਿੱਚ CLUਆਂ ਲਈ ਧੱਕੇ ਨਹੀਂ ਖਾਂਦਾ ਫਿਰੇਗਾ, 3-3 4-4 ਕਰੋੜ ਰੁਪਏ ਦਿੰਦਾ ਨਹੀਂ ਫਿਰੇਗਾ, ਇੱਥੇ ਡੀਲਾਂ ਕਰਦਾ ਨਹੀਂ ਫਿਰੇਗਾ, ਧੱਕੇ ਨਹੀਂ ਖਾਏਗਾ ਕੋਈ ਨੌਜਵਾਨ ਜਾਂ ਉਹਦਾ ਫਾਦਰ। ਉਹ ਕਲੀਅਰੈਂਸਿਸ ਉਹਨੂੰ ਡਿਪਟੀ ਕਮਿਸ਼ਨਰ ਦੇ ਲੈਵਲ ਤੇ ਮਿਲਣਗੀਆਂ, ਔਰ ਜਿਹੜੀਆਂ ਇੱਥੇ ਮਿਲਣਗੀਆਂ ਉਹ ਸਿਰਫ ਚੰਦ CLUs ਹੋਣਗੇ which are big ones. Therefore, this is our ticket. ਮੈਂ ਬਿਜਲੀ ਦੀ ਇੱਕ ਬਹੁਤ ਵੱਡੀ ਅਨਾਉਂਸਮੈਂਟ ਕਰਨ ਲੱਗਿਆ, ਮੈਂ ਪਹਿਲਾਂ ਵੀ ਕੀਤੀ ਸੀ, ਸ਼ਾਇਦ ਤੁਸੀਂ ਉਹਦੇ ਤੇ ਧਿਆਨ ਨਹੀਂ ਦਿੱਤਾ। ਇਟ ਇਜ਼ ਪਾਥ ਬ੍ਰੇਕਿੰਗ। ਪੰਜਾਬ 'ਚ ਕਦੇ ਐਸੀ ਸੋਚ ਨਹੀਂ ਕਿਸੇ ਨੇ ਰੱਖੀ। ਕੋਈ ਵੀ ਇੰਡਸਟਰੀ will have the option to purchase cheap power from anywhere in India. ਹਿੰਦੁਸਤਾਨ ਦੇ ਕਿਸੇ ਕੋਨੇ ਤੋਂ ਤੁਸੀਂ ਪਾਵਰ 3 ਰੁਪਏ ਦੀ, 4 ਰੁਪਏ ਦੀ, 5 ਰੁਪਏ ਦੀ ਖਰੀਦ ਸਕਦੇ ਹੋ। And PSPCL, it will be mandatory for them to transmit that power to you. This is called that industry will have the option to purchase cheap power from anywhere in India. Open source power. ਹਜ਼ੂਰ open source power ਦੇ ਨਾਲ ਇੰਡਸਟਰੀ ਖੜੀ ਹੋ ਜਾਏਗੀ, ਮੈਨੂਫੈਕਚਰਿੰਗ ਖੜੀ ਹੋ ਜਾਏਗੀ। ਜਿਹੜੀ ਕੇਜਰੀਵਾਲ ਸਾਹਿਬ 13 ਰੁਪਏ ਬਿਜਲੀ ਦਿੰਦੇ ਆ ਇੰਡਸਟਰੀ ਨੂੰ ਗ੍ਰੀਨ ਲੋਨ ਲਾ ਕੇ, ਇੱਕ ਇੰਡਸਟਰੀਅਲਿਸਟ ਉਹ ਬੋਝ ਨਹੀਂ ਢੋਏਗਾ ਫ੍ਰੀ ਬੀਜ ਦਾ। ਇੱਕ ਇੰਡਸਟਰੀਅਲਿਸਟ ਉਹ ਬੋਝ ਕਿਉਂ ਢੋਏਗਾ? ਕਿਸੇ ਦਾ ਬੋਝ ਉਹ ਕਿਉਂ ਚੱਕੇਗਾ? ਉਹ ਜਿੱਥੇ ਚੀਪ ਪਾਵਰ ਮਿਲਦੀ ਹੈ ਉੱਥੋਂ ਆਪਣੀ ਪਾਵਰ ਖਰੀਦੇਗਾ, ਔਰ PCL ਉਹਨੂੰ ਟਰਾਂਸਮਿਸ਼ਨ ਚਾਰजेस ਲਾ ਕੇ ਉਹ ਪਾਵਰ ਦੇ ਦੇਗੀ। ਇਹਦਾ ਮਤਲਬ ਸਮਝ ਲਓ ਕਿ ਉਹ 5-6 ਰੁਪਏ ਤੇ ਆਏਗਾ, ਕਿੱਥੇ ਅੱਜ ਉਹ 13 ਰੁਪਏ ਲੈ ਰਿਹਾ, 10 ਰੁਪਏ ਲੈ ਰਿਹਾ। 5 ਵੀ ਮੈਂ ਤੁਹਾਨੂੰ ਜ਼ਿਆਦਾ ਦੱਸ ਰਿਹਾ, ਜੇ ਤੁਸੀਂ ਗ੍ਰਿਡ ਦੇ ਉੱਤੋਂ ਤੁਸੀਂ ਲਾਓ ਤੇ ਤੁਹਾਨੂੰ ਮਤਲਬ 2/3 ਸਸਤੀ ਬਿਜਲੀ ਮਿਲ ਸਕਦੀ। This is path breaking. Nobody has ever thought about it. Nobody has ever announced all this. ਹੁਣ ਕਿਉਂ ਵੱਡੀਆਂ ਕੰਪਨੀਆਂ ਭੱਜ ਜਾਂਦੀਆਂ ਪੰਜਾਬ ਤੋਂ? ਕਿਉਂ ਵੱਡੀਆਂ ਕੰਪਨੀਆਂ ਔਰ NRI ਵੀਰ ਇੱਥੇ ਆ ਕੇ ਰਾਜੀ ਨਹੀਂ? ਕਿਉਂਕਿ ਇੱਥੇ ਇੰਟਰਨੈਸ਼ਨਲ ਆਰਬਿਟ੍ਰੇਸ਼ਨ ਸੈਂਟਰ ਹੀ ਹੈ ਨਹੀਂ। ਇੱਥੇ ਕੋਈ ਇੰਟਰਨੈਸ਼ਨਲ ਆਰਬਿਟ੍ਰੇਸ਼ਨ ਸੈਂਟਰ ਨਹੀਂ ਹੈ। ਇੱਥੇ ਕੋਈ ਡਿਸਪਿਊਟ ਹੁੰਦਾ ਹੈ ਤੇ ਉਹਨਾਂ ਦੇ ਗੁਲਾਮੇ ਫੜੇ ਜਾਂਦੇ ਆ, ਉਹਨਾਂ ਨੂੰ ਤੰਗ ਕੀਤਾ ਜਾਂਦਾ ਹੈ। NRIਆਂ ਦੀ ਗੱਲ ਮੈਂ ਅੱਡ ਕਰੂੰਗਾ, ਚਾਹੇ ਅਸੀਂ ਕਮਿਸ਼ਨ ਬਣਾਈਏ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਪਏਗੀ। ਸਾਡੇ ਸਰਤਾਜ ਨੇ, ਉਹ ਸ਼ਰੀਰ ਉੱਥੇ ਨੇ, ਰੂਹਾਂ ਇੱਥੇ ਨੇ। ਇੱਕ ਜਨਰੇਸ਼ਨ ਅਸੀਂ ਮਿਸ ਕੀਤੀ ਤੇ ਅਸੀਂ ਆਪਣੀ ਜਨਰੇਸ਼ਨ ਨੂੰ ਤਬਾਹ ਕਰਕੇ ਬਹਿ ਜਾਵਾਂਗੇ। Therefore, proper law and order and international arbitration center for standard dispute resolution. Legal disputes are the biggest obstacle for business. ਇਹ ਕਿਸੇ ਵੀ ਬਿਜ਼ਨਸ ਦੇ ਲਈ ਸਭ ਤੋਂ ਵੱਡਾ ਆਬਸਟੀਕਲ ਲੀਗਲ ਡਿਸਪਿਊਟਾਂ 'ਚ ਪਾ ਦਿੰਦੇ ਆ। IAS ਅਫਸਰ ਉਲਝਾ ਦਿੰਦੇ ਆ, ਇਹੋ ਜਿਹੀਆਂ ਚਿੱਠੀਆਂ ਲਿਖ ਦਿੰਦੇ ਆ, ਬੰਦਾ ਭੰਬਲ ਭੂਸਿਆਂ 'ਚ ਪਿਆ ਰਹਿੰਦਾ, ਸਾਫੇ ਗਲੇ 'ਚ ਪਾਈ ਫਿਰਦਾ ਰਹਿੰਦਾ। Therefore, an effective mechanism for dispute resolution is the first demand of business. We will make efforts to create an international arbitration center so that disputes can be solved in timely manner. India has only 2 centers. 2 सेंटर ने सिर्फ हिंदुस्तान दे विच आर्बिट्रेशन सेंटर, एक हैदराबाद है, एक बॉम्बे है। Singapore has the best arbitration and law and order, hence entire world goes there. Therefore, this is a definite incentive that we plan to give to the Punjabis. कोई होर लेना चाहे, I will wait. मेरी नकल बहुत कर दिया। I will wait कि कदों आम आदमी पार्टी जाके फोटोस्टैट की दुकान पर खड़ के छाड़ा है जी, छाड़ा है। मैं कहा कोई गल, तुहाडा है जी। सवाल इन्ना है कि ये इंप्लीमेंटेशन होनी चाहिए है। ये आइडिया सब दा है, सब दा सांझा है। Therefore, tax incentives for export oriented units, dedicated industrial clusters for MSME and youth. ਹੁਣ ਆ ਗਿਆ ਜੀ ਨੰਬਰ 3 ਤੇ। This is the last. ਜਿਹੜਾ ਤੀਸਰਾ ਹੈ ਤੇ ਚੌਥਾ ਤੇ ਸਪੋਰਟਿੰਗ ਹੈ, ਮੈਂ ਜਿਹੜਾ ਸਪੋਰਟ ਦਾ ਕਿਹਾ ਸੀਗਾ। ਜਿਹੜਾ ਤੀਸਰਾ ਹੈ, ਇਹ ਇਨਵੈਸਟਮੈਂਟ ਇਨ ਯੂਥ, ਹੋਮ ਬੇਸਡ ਇੰਡਸਟਰੀ, ਸਕਿਲਿੰਗ ਐਂਡ ਸਪੋਰਟ।
ਇਹਨੂੰ ਧਿਆਨ ਨਾਲ ਸਮਝੋ, ਇਹ ਸਰਕਾਰ ਦੀ ਇਨਵੈਸਟਮੈਂਟ ਹੋਏਗੀ ਯੂਥ 'ਚ। ਘਰੇ ਬੈਠਾ ਇੰਡਸਟਰੀ ਲਾ ਸਕਦਾ ਉਹ, ਚਾਹੇ ਉਹ ਆਨਲਾਈਨ ਸੇਲ ਹੋਵੇ। ਮੈਂ ਤੁਹਾਨੂੰ ਵੱਖਰੇ ਵੱਖਰੇ ਐਸਪੈਕਟ ਦੱਸੂਗਾ ਵਰਲਡ ਓਵਰ ਜਿਹੜੇ ਬੜੇ ਸਕਸੈਸਫੁਲੀ ਚੱਲ ਰਹੇ। When I talk of home-based entrepreneurship policy, it will be bought for every home who wants to initiate any kind of business from their home. ਘਰੇ ਬੈਠੇ ਕਿਸੇ ਨੇ ਅਗਰ ਬਿਜ਼ਨਸ ਕਰਨਾ ਹੈ, the government is duty bound to facilitate it. Anyone can get collateral and interest-free loans from up to 2 lakhs to open a home-based enterprise like e-commerce. मैं तुहानू एग्जाम्पल दे रहा जिहड़े सक्सैसफुली एग्जीक्यूट किए गए। ई कमर्स, ऑनलाइन सेल, क्लाउड किचन। लोग घरे बैठ के बंबई दे विच बड़ी आम चीज़ है कि औरतां खाना बनाउंदियां ने और वो खाना ढाबियां दी बजाय घर दा खाना ऑफिसेस दे विच जांदा। सो दैट इज कॉल्ड क्लाउड किचन। whether it is marketing, virtual assistance, designing, tutoring, art and craft, etc., etc. करीब 150 ने in the manifesto, you'll get those, all of them. फिर वर्ल्ड क्लास स्किलिंग सेंटर्स, तुसी स्किलिंग सेंटर देखो पंजाब दे, स्वाय धंधे दे उत्थे कख नहीं है। मैं आपदी कॉन्स्टिट्यूएंसी दे विचों 24 बंदे लैके आया सी, उदों बाद मैं बंदा नहीं कोई लिया, क्योंकि जिन्नी काल मेरे वरी जिन्ना लोग मेरे मगर पे मैं अज तक पछताउना। देयरफॉर वो मेरे मन दे विच एक नासूर बन के रिसदा सी। मैं उन्होंने 24 परिवारों को नौकरी भी दवाई, लेकिन मैं ये समझ लिया कि जिन्ने स्किलिंग सेंटर ने ये सब धंधा करने वाले ने 4000 की नौकरी नहीं दे सकते। समझो, वी विल प्रोवाइड वर्ल्ड क्लास स्किलिंग सेंटर्स in the 23 districts that Punjab has. And when I say that all these stakeholders will be in it, I'm talking about education institutes, government, the industry, katti will come together for this. तुसी देखो इंडस्ट्री दे विच स्किल्ड लेबर किथे है? किसी ने इन्हां गल्लां दी गल कीती है अज तक? मैं कहना जे पिछले 25 सालों चों किसी ने एक गल कीती होवे ते 5% भी ये सोल्यूशन दिते होण, मैं उहदे मगर तुरन नूं तैयार हां। 5%। अज इंडस्ट्री रोंदी क्यों है? इंडस्ट्री को स्किल्ड लेबर नहीं, उन्हां कोल लेबर दी इन्नी घाट है, वो मरे पे है। इस करके जिहड़ी मैं गल कर रहा, एजुकेशन इंस्टीट्यूट्स, गवर्नमेंट ते इंडस्ट्री इकट्ठी आएगी, उन्हां दीयां डिमांड्स नूं लैके अकाउंटिंग एंड बुक कीपिंग कोर्सेस 1, मेडिकल लैब टेक्नीशियन कोर्सेस, मोबाइल दे कोर्सेस, लैपटॉप, कंप्यूटर एंड होम अप्लायंसेस, रिपेयर ट्रेनिंग, प्लंबिंग, मेसनरी। जदों मैं मेसनरी की गल करदा, मैडम हीली ने अमेरिका दे विचों 3000 कारपेंटर मंगे सी, बाल तो 3 नहीं दिते गए। There was no skill. Whether it is masonry, makeup and beautician courses, communication courses, agriculture and horticulture courses, you have to be a specialist. You have to have a skill. थोनू किसे कला दा मालक बनना पैना है प्यारे नौजवानों। जब तक तुसी किसे कला दे मालक नहीं हो, थोनू किसे ने नौकरी नहीं देनी। हालांकि अर्बन इंप्लॉयमेंट गारंटी मिशन दे विच असीं 400 रुपए की गारंटी देंगे पर डे, चाहे कोई स्किल्ड होवे 5 लाख बंदियां नूं, और अर्बन अनएम्प्लॉयमेंट डबल है। लेकिन फिर भी it is skill and not strength which will govern your ship in the 21st century. Therefore, we want 21st century entrepreneurs. उस यूथ नूं एम्पावर करन दा इक्को ही तरीका है कि उन्हां नूं किसी कला दा मालक बना दिता जाए, उन्हां नूं स्किल दिती जाए। 1000 crore fund for investment in new business of youth. वेंचर कैपिटलिस्ट ने सारी दुनिया च। तुसी गवर्नमेंट तो इनवाइट कराओ, 1000 की गल छड्डो, मैं ना 5000 करोड़ इकट्ठा कर। देयर आर वेंचर कैपिटलिस्ट हु आर रेडी टू इन्वेस्ट, बट दे मस्ट हैव अ गारंटी। उन्हां नूं भरोसा होवे कि बंदा साडे साफे गल च नहीं पा दूगा, ये साडे तो घूस नहीं लैणगे। उन्होंने यह भरोसा जिदन देता, दिस
1,000 crore fund, I see it as a 5,000 crore fund of venture capitalists. एक एक बंदा कल्ला 3-3, 4-4 हज़ार करोड़ रुपये इन्वेस्ट कर दिंदा, एडे तगड़े लोग ने. I've seen people like Bill Gates invest 10,000 crores. Therefore, if you actually ask for trust and no betrayal, there will be people who will stand in a line and invest for Punjab. ਹੁਣ ਇਹਨੂੰ ਕਹਿੰਦੇ ਨੇ seed support. It is the most important thing for entrepreneurship. What I'm saying is कि 1,000 crore da capital fund government in partnership with corporates and venture capitalists to give seed support program up to 16 lakhs at 6% interest for startups. 16 lakh rupiye tak da startup as a seed program for startup. Interest free और 6%. आज तुसी जाओ बाजार च कितना % इंटरेस्ट मिलता देखो. This is what the government can do for the youth. And we can actually make them stand on their feet and have that self-esteem that they will never ever look away from Punjab. And ਉਹ ਸਾਡਾ ਸਰਮਾਇਆ ਨੇ, ਉਹ ਸਾਡੀ ਸਭ ਤੋਂ ਵੱਡੀ ਸੰਪਦਾ ਨੇ. ਸਰਕਾਰ ਪਾਰਟਨਰ ਬਣੇਗੀ ਉਹਨਾਂ ਦੀ ਬਿਜ਼ਨਸ 'ਚ, 25% ਨਾਲ ਲਾਏਗੀ ਤੇ ਤਾਂ ਹੀ ਤੇ ਸਕਿੱਲ ਦੇਗੀ, ਤਾਂ ਹੀ ਤੇ ਗਾਰੰਟੀ ਦੇਗੀ, ਤੇ ਉਹ ਜਦੋਂ ਉਹ ਚਾਹੇ ਸਰਕਾਰ ਖਿੱਚੇਗੀ. We will not impose that partnership on the youth. ਜਦੋਂ ਕਹੇਗਾ ਕਿ ਮੈਂ ਪੈਰਾਂ ਤੇ ਖੜਾ ਭਾਜੀ ਆਪਦੇ ਪੈਸੇ ਚੱਕੋ, the government will withdraw. But the government will definitely partner to start up. और वो एक youth ਦਾ cushion होएगा, security ਦਾ, safety ਦਾ. Youth will have the option to buy the share back from the government. ये साडा plan है. युवा स्वय रोजगार groups to be formed in villages and cities. बहुत थोड़ा जिहा रह गया जी. ये ਅਸੀਂ स्वय रोजगार ਦੇ 5-5 ਬੰਦਿਆਂ ਦੇ groups, they can apply. More than 5 entrepreneurs will be provided with government mentorship, skills, 25% capital investment, cheap loans, and access to the market. This is a guarantee that the government will give in their manifesto. Example of business opportunities मैं नाल देना चाही, क्योंकि तुहानू समझ आवे जिन्हें नौजवानों दे नाल मैं पढ़े लिखियां दे नाल आज डायलॉग कर रहे हैं, तो इत्थे बड़े चीफ मिनिस्टर कैंडीडेट भी ने. मैं कहना 10% देने दा ते मैं तुरू मगर, ते कोई कंपटीशन नहीं. सीधा साल लगे ने इनू बनाउण नू. जदों विस्तार च दऊं तुहानू पता लगू किन्नी रिसर्च है इहदे ते. Examples of business opportunities: food processing, honey, jaggery, biscuits, manufacturing, shoes, shoemaking, sports goods, handloom, tools, spare parts, IT, BPO, website designing, hotel and travel agencies, transport logistics, property management, medical and diagnostic lab, etc. ये जो कुछ मैं कह रहा ये संभव है हर पासों. चौथा स्टेप जिहड़ा सब तो बड़ा मेरा सपना है, जिस कोई पैसा नहीं लगता, कोई पैसा नहीं लगता, सिर्फ एक सरकार दी पॉलिटिकल विल चाहिए. जिथे देखो शाम लाट दबी होंगी. आ जस्टिस कुलदीप सिंह की रिपोर्ट चुक लो, 2 चीफ मिनिस्टर ने हजे 500 एकड़ जमीन दबी पई है, तो डकार भी नहीं मारते, वो भी नहीं कहते. आही कम रहा, जमीना दब, पंजाब गिरवी रख, पंजाब बेच, यही मंशा रही है. तो मैं अज कहना कि हरेक पिंड दे विच भावें 500 गज थां होवे, दसो बास्केटबाल का नैट लाने की लगता, दसो कुश्ती का अखाड़ा बनाने की लगता भाई, दसो 2 बास्केटां ला के वो डंकिंग मशीन बना के की लगता. दसो हट कौडी कौडी से मैं पिंडां 'च खेडदा हुंदा, कित्थे खेडदे जवाक अज, उन्होंने कौन दिंदा, भजा दिंदे. मैनू लड़दे नूं हो गए 15 साल. ਅੰਮ੍ਰਿਤਸਰ ਦੀ स्पोर्ट्स अकैडमी, ये 2 चीफ मिनिस्टर ने अड्डियां का जोर ला लिया
ਅੱਡੀ ਚੋਟੀ ਦਾ ਜ਼ੋਰ ਲਾ ਲਿਆ ਵੀ ਉੱਥੇ ਕਮਰਸ਼ੀਅਲ ਬਿਲਡਿੰਗ ਬਣਾਵਾਂਗੇ। ਮੈਂ 2 ਪਾਰਕ ਬਣਾਏ ਨੇ, 38 ਏਕੜ ਦਾ ਤੇ 8 ਏਕੜ ਦਾ ਅੰਮ੍ਰਿਤ ਪਾਰਕ। ਸਵੇਰੇ 2000 ਬੰਦਾ ਉੱਥੇ ਸੈਰ ਕਰਦਾ ਹੁੰਦਾ ਤੇ ਦੁਆਵਾਂ ਦਿੰਦਾ ਹੁੰਦਾ। ਦੋਜ਼ ਆਰ ਦੀ ਲੰਗਸ ਆਫ ਦ ਸਿਟੀ, ਦੇ ਆਰ ਦੀ ਲੰਗਸ ਆਫ ਦ ਸਿਟੀ। ਤੇ ਸਾਹਿਬ ਇਹ ਸਪੋਰਟ ਦੀ ਜਦੋਂ ਮੈਂ ਗੱਲ ਕਰਦਾ, ਜਿਹੜਾ ਨੌਜਵਾਨ, ਸ਼ਕਤੀ ਦਾ ਸਪੰਦਨ ਹਰੇਕ ਸਰੀਰ 'ਚ ਹੈ, ਜਿਹੜਾ ਨੌਜਵਾਨ ਖੇਡੂਗਾ ਨਹੀਂ ਉਹ ਮਿਸਚੀਫ ਕਰੇਗਾ। An idle mind is where mischief hatches her eggs. ਉਹ ਸ਼ੈਤਾਨ ਦਾ ਘਰ ਬਣੇਗਾ, ਉਹ ਨਸ਼ੇ ਕਰੇਗਾ, ਹੋਰ ਨਹੀਂ ਛੇੜਖਾਨੀਆਂ ਕਰੇਗਾ। ਉਹ ਭਾਈ ਅਸੀਂ ਆਉਂਦੇ ਹੁੰਦੇ ਸੀ, ਹੋਮਵਰਕ ਸਾਨੂੰ ਪਤਾ ਹੀ ਨਹੀਂ ਹੁੰਦਾ ਹੋਮਵਰਕ, ਰੈਲੇ ਸਾਈਕਲ ਚਲਾ ਜਾਂਦੇ ਹੁੰਦੇ। ਅੱਜ ਕੱਲ੍ਹ ਗੱਡੀਆਂ 'ਚ ਜਾਂਦੇ ਆ, ਮੰਮੀਆਂ ਛੱਡ ਕੇ ਆਉਂਦੀਆਂ। ਅੱਜ ਤਾਂ ਰੈਲੇ ਸਾਈਕਲ ਹੁੰਦਾ ਸੀ, ਪੈਰ ਵੀ ਨਹੀਂ ਪਹੁੰਚਦਾ ਹੁੰਦਾ। ਬਾਪੂ ਕਹਿੰਦੇ ਚਲੋ, ਤੇ 5 ਵਜੇ ਸ਼ਾਮ ਨੂੰ ਆਉਂਦੇ ਤੇ ਕ੍ਰਿਕਟ ਗਰਾਊਂਡ ਲੈ ਜਾਂਦਾ। ਤੇ ਜਦੋਂ 9 ਵਜੇ ਨੂੰ ਆਉਂਦੇ, ਮਾਂ ਬੁਰਕੀਆਂ ਮੂੰਹ ਮਾਂ ਐ ਉਹਦੀਆਂ ਹਾਰੇ ਦੇ ਉਹਦੇ ਉੱਤੇ ਰੋਟੀਆਂ ਖਵਾਉਂਦੀ, ਉੱਥੇ ਹੀ ਸੌਂ ਜਾਂਦੇ। ਸਵੇਰੇ 5 ਵਜੇ ਫੇਰ ਪਿਓ ਉਠਾ ਲੈਂਦਾ, 3 ਅਖਬਾਰ ਹੱਥ 'ਚ ਦੇ ਦਿੰਦਾ। ਅੱਜ ਕੱਲ੍ਹ ਕਿੱਟੀ ਪਾਰਟੀ ਤੇ ਜਵਾਕ ਬੈਠੇ ਐ ਉਹਦੇ ਤੇ ਦੇਖ ਰਹੇ ਆ ਅਸ਼ਲੀਲ ਫਿਲਮਾਂ। ਉਹ ਮੋਬਾਈਲ ਫੋਨ ਉਹਨਾਂ ਦਾ ਸਾਥੀ ਹੈ। ਆਈ ਮੀਨ ਦਿਸ ਇਜ਼ ਵੇਅਰ ਵੀ ਆਰ ਗੈਟਿੰਗ ਡਿਸਟਰੋਇਡ। ਐਂਡ ਮੈਂ ਇਹ ਕਹਿਣਾ ਕਿ ਹਰੇਕ ਪਿੰਡ ਦੇ ਵਿੱਚ ਕੋਈ ਸ਼ਾਮਲਾਟ ਦੀ ਜ਼ਮੀਨ ਨੂੰ ਦੱਬਣ ਨੂੰ ਦਿਆਂਗਾ, ਔਰ ਹਰੇਕ ਸ਼ਾਮਲਾਟ ਦੇ ਵਿੱਚ 500 ਗਜ ਭਾਵਾਂ 1 ਏਕੜ ਪਾਈ, ਬੇਸਿਕ ਫੈਸਿਲਿਟੀ ਆਫ ਕੁਸ਼ਤੀ, ਕਬੱਡੀ, ਕੋਈ ਪੰਜੀ ਨਹੀਂ ਲੱਗਣੀ ਉੱਤੇ, ਖਾੜਾ ਪਾਉਣਾ, ਸਮਝੋ ਨਹੀਂ, ਬਾਸਕਟਬਾਲ ਦਾ ਨੈਟ, ਬੈਡਮਿੰਟਨ ਦਾ ਨੈਟ, ਤੇ ਹਰ 5 ਤੇ 10 ਪਿੰਡਾਂ ਦੇ ਵਿੱਚ ਇੱਕ ਛੋਟਾ ਸਟੇਡੀਅਮ ਜਿਹਦੀਆਂ ਕੋਈ ਪੌੜੀਆਂ ਪੂੜੀਆਂ ਨਹੀਂ ਹੋਣਗੀਆਂ। ਇੱਕ ਸਿੰਪਲ ਸਟੇਡੀਅਮ ਜਿਹਦੇ ਤੇ ਲਾਲ ਪਲਾਸਟਿਕ ਦਾ ਜਿਹੜਾ ਉਹ ਹੁੰਦਾ ਰਨਿੰਗ ਦਾ, ਉਹ ਤੇ ਉਹਦੇ ਵਿੱਚ ਚਾਹੇ ਹਾਕੀ ਖੇਡ ਲਓ ਚਾਹੇ ਫੁੱਟਬਾਲ ਖੇਡ ਲਓ। ਭਾਈ ਇਹ ਅਗਰ ਕਰਤਾ ਪੰਜਾਬ ਨੇ, ਤੇ ਇਹਦੇ ਨਾਲ 3 ਵੱਡੀਆਂ ਸਪੋਰਟਸ ਅਕੈਡਮੀਆਂ, ਮਾਝਾ, ਮਾਲਵਾ, ਦੁਆਬਾ, ਮਾਝੇ 'ਚ 2। ਜਿਹੜਾ ਬੱਚਾ ਹੁਨਰ ਵਾਲਾ ਹੋਏਗਾ, ਜਿਸ ਬੱਚੇ ਨੂੰ ਅਨਲੌਕਡ ਪੋਟੈਂਸ਼ੀਅਲ ਹੋਏਗਾ, ਕੈਚ ਦਮ ਯੰਗ ਸਕੀਮ ਦੇ ਵਿੱਚ, ਕੈਚ ਦੈਮ ਯੰਗ। ਮੈਂ 6.5 ਸਾਲ ਦਾ ਸੀ ਜਦੋਂ ਬੱਲਾ ਹੱਥ 'ਚ ਫੜਾਇਆ ਮੇਰੇ ਪਿਓ ਨੇ, ਤੇ ਉਹ ਬੱਲਾ ਵੱਡਾ ਨਹੀਂ ਸੀ, ਉਹ ਨਾਪ ਨੂਪ ਲੈ ਕੇ ਮੇਰੇ ਕੱਦ ਕੁੱਦ ਦਾ ਐਡਾ ਕੁ ਬੱਲਾ ਸੀ, ਸਮਝਦੇ ਹੋ। ਇਸ ਕਰਕੇ ਕੈਚ ਦੈਮ ਯੰਗ, ਛੋਟਾ ਜਿਹਾ ਬਾਂਸ ਹੁੰਦਾ ਨਾ, ਉਹਨੂੰ ਐ ਕਰੋ ਉਹ ਪੂਰਾ ਲਿਫ ਜਾਂਦਾ, ਵੱਡੇ ਬਾਂਸ ਨੂੰ ਐ ਕਰੋ ਟੱਕ ਦੇਣ ਟੁੱਟ ਜਾਂਦਾ। ਇੱਥੇ ਕੋਈ ਪ੍ਰਗਟ ਸਿੰਘ 7 ਸਾਲ ਦੀ ਉਮਰ 'ਚ, ਹਾਂਜੀ, ਕੋਈ ਸੁਰਜੀਤ ਸਿੰਘ 8 ਸਾਲ ਦੀ ਉਮਰ ਦੇ ਵਿੱਚ, ਅਨਲੌਕ ਪੋਟੈਂਸ਼ੀਅਲ ਕੈਨ ਬੀ ਡਿਸਕਵਰਡ ਫਰਮ ਦ ਵਿਲੇजेस। ਤੁਸੀਂ ਸੋਚ ਨਹੀਂ ਸਕਦੇ ਕਿੰਨੀ ਟੈਲੈਂਟ ਹੈ, ਔਰ ਕਿਸ ਤਰ੍ਹਾਂ ਉਹ ਗਰਾਊਂਡਾਂ ਨੂੰ ਤਰਸਦੇ ਮਰ ਜਾਂਦੇ ਆ। ਇਹ ਡਰੱਗ ਦਾ ਐਂਟੀਡੋਟ ਹੈ। ਜਦੋਂ ਮੈਂ ਕਹਿੰਦਾ ਨਾ ਮੈਂ ਛਿੱਕਾ ਮਾਰਦਾ ਸੀ ਤੇ ਇਹੋ ਜਿਹਾ ਹਾਏ ਆਉਂਦਾ ਸੀ ਮੈਨੂੰ ਕਿ ਮੈਂ ਤੜਫਦਾ ਰਹਿੰਦਾ ਸੀ ਵੀ ਦੁਬਾਰਾ ਕਦੋਂ ਮਾਰਾਂ। ਰਾਤੀ ਸੁਪਨਿਆਂ 'ਚ ਆਉਂਦਾ ਸੀ ਉਹ ਛਿੱਕਾ, ਤਾਂ ਹੀ ਸਿਕਸਰ ਸਿੱਧੂ ਬਣ ਗਏ। ਇਹ ਹਾਏ ਕਿੱਥੇ ਦਿੱਤੀ ਹੈ ਅਸੀਂ ਭਾਈ? ਹੈਂ, ਬੀੜੀਆਂ ਫੂਕਣ ਲਾਤੇ। ਕਿੱਥੇ ਨੇ ਅੱਜ ਟ੍ਰੇਨਿੰਗ ਸੈਂਟਰ ਆਰਮੀ 'ਚ ਜਾਣ ਦੇ? ਉਹ ਪੁਲਿਸ ਵਾਲਿਆਂ ਦੇ ਜਦੋਂ ਉਹ ਹੁੰਦੇ ਆ, ਮੈਨੂੰ ਸਿਫਾਰਿਸ਼ਾਂ ਦਿੰਦੇ, ਸਾਡੇ ਤੋਂ 4 ਨਹੀਂ ਭੱਜੇ ਗਏ ਜੀ ਰਾਊਂਡ, ਪੈਨਸਲਾਂ ਵਰਗੇ ਸਰੀਰ। ਕਿਉਂ? ਮੇਰਾ ਦਿਲ ਦੁਖਦਾ ਹੈ ਜਦੋਂ ਪੁਲਿਸ ਦੀ ਗੱਲ ਕਰਦਾ, ਆਰਮੀ ਦੀ ਭਰਤੀ ਦੀ ਗੱਲ ਕਰਦਾ। ਦੇਖੋ ਤੁਸੀਂ ਪਹਿਲਾਂ ਕੀ ਹੁੰਦਾ ਸੀ, ਭੱਜੇ ਜਾਂਦੇ ਹੁੰਦੇ ਤੜ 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 ਤੜ, ਭਾਵੇਂ এনवायरमेंट ਹੋਵੇ, ਭਾਵੇਂ ਨੌਕਰੀ ਲੈਣੀ ਹੋਵੇ, ਸਪੋਰਟਸ ਸੀ ਉਹਦੇ 'ਚ, ਉਹ ਖੇਡਦੇ ਸੀ। ਹੁਣ ਜਦੋਂ ਨੌਕਰੀ ਲੈਣੀ ਤਾਂ ਖੇਡੋ, ਸਰਟੀਫਿਕੇਟ ਮਿਲੂ, ਖੇਡੋ। ਕਿਉਂ ਬਈ? 10% ਜੌਬਸ ਵਿਲ ਬੀ ਰਿਜ਼ਰਵਡ ਫॉर ਸਪੋਰਟਸ ਕੋਟਾ। 10। ਇਹ ਹੈ ਸਪੋਰਟ ਦੀ ਤਾਕਤ। ਤੇ ਜੇ ਉਹ ਕੈਚ ਦੈਮ ਯੰਗ ਵਾਲਾ ਆਪਣੀ ਪੋਟੈਂਸ਼ੀਅਲ ਨੂੰ ਅਨਲੌਕ ਕਰਕੇ ਸਪੋਰਟਿੰਗ ਕਰੀਅਰ ਬਣਾਉਣਾ ਚਾਹੇ, ਅੰਮ੍ਰਿਤਸਰ, ਜਲੰਧਰ ਤੇ 2 ਮਾਲਵੇ 'ਚ, ਬਠਿੰਡਾ, ਪਟਿਆਲਾ, ਇਹ ਯੂਨੀਵਰਸਿਟੀਆਂ ਤਾਂ ਬਣੀਆਂ ਨਹੀਂ, ਸਿਰਫ ਪੱਥਰ ਹੀ ਲੱਗੇ ਆ। ਅਕੈਡਮੀਆਂ ਬਣ ਗਈਆਂ, ਅਕੈਡਮੀਆਂ ਬਣ ਗਈਆਂ। ਇਹ ਡਰਾਮੇ ਨਹੀਂ ਹੈਗੇ, ਇਹ ਸੁਪਨੇ ਆ ਜਿਹੜੇ ਸਾਕਾਰ ਕਰਨ ਦੇ ਲਈ ਕੋਈ ਪੈਸੇ ਨਹੀਂ ਚਾਹੀਦੇ, ਪੋਲੀਟੀਕਲ ਵਿਲ ਚਾਹੀਦੀ ਹੈ ਔਰ ਲੋਕਾਂ ਨੂੰ ਆਰੇ ਲਾਉਣ ਦੀ ਇੱਕ ਪੋਲੀਟੀਕਲ ਵਿਲ। ਇਸ ਕਰਕੇ ਇਹ ਵਿਜ਼ਨ ਜਿਹੜਾ ਹੈਗਾ, 10 ਵਿਲੇजेस ਕਹਿ ਦੋ, ਚਾਹੇ 10 jobs for sporting elegance, and I will be waiting for AAP to copy this. I know they will. I will be waiting. ਮੈਨੂੰ ਖੁਸ਼ੀ ਹੋਏਗੀ
ਜਦੋਂ ਕਾਪੀ ਕੈਟ ਬਣਦੇ ਆ। ਪਰ ਮੇਰੀ ਕੋਈ ਐਡਵਾਈਸ ਹੈ, ਨਕਲ ਚਾਕਲ ਚਾਹੀਦੀ ਹੈ, ਉਹ ਵੀ ਦੇ ਦਿਆਂਗੇ, ਸਮਝੇ ਨਹੀਂ? ਲਓ, ਥੈਂਕ ਯੂ। ਮੈਂ ਸਿੱਧੂ ਸਾਹਿਬ ਦਾ ਧੰਨਵਾਦ ਕਰਨੀ ਆ। 5 ਪੰਨਿਆਂ ਦਾ ਪੰਜਾਬ ਦਾ ਮਾਡਲ, ਭਵਿੱਖ ਪੰਜਾਬ ਦਾ, ਯੁਵਾਵਾਂ ਦਾ ਭਵਿष्य, ਰੋਜ਼ਗਾਰ ਨੂੰ ਲੈ ਕੇ ਪੂਰਾ ਇੱਕ ਰੋਡ ਮੈਪ ਰੱਖਦਾ ਹੈਗਾ। ਚੁਣੌਤੀ ਹੁਣ ਦੂਸਰੇ ਪਾਰਟੀਆਂ ਦੀ ਹੈ, ਉਹਨਾਂ ਦੇ ਮੁੱਖ ਮੰਤਰੀ ਦੇ ਚਿਹਰਿਆਂ ਕੋਲ ਹੈਗੀ ਹੈ। ਆਰੋਪ ਪ੍ਰਤਿਆਰੋਪ ਦੀ ਰਾਜਨੀਤੀ ਤੋਂ ਉੱਤੇ ਉੱਠ ਕੇ ਹਿੰਮਤ ਹੋਏ ਲੈ ਕੇ ਆਓ ਇਸ ਤੋਂ ਵਧੀਆ ਮਾਡਲ। ਸਿੱਧੂ ਸਾਹਿਬ ਬੈਠੇ ਨੇ, ਚਰਚਾ ਕਰਾਂਗੇ। ਚਰਚਾ ਵਿੱਚ ਵੱਧ ਤੋਂ ਵੱਧ ਮਾਡਲ ਨਿਕਲ ਕੇ ਆਏਗਾ ਪੰਜਾਬ ਦੇ ਭਵਿੱਖ ਨੂੰ ਲੈ ਕੇ। ਉਹ ਗੱਲ ਕਰਦੇ ਨੇ ਬੇਰੋਜ਼ਗਾਰੀ ਪੱਤਿਆਂ ਦੀ, ਅਸੀਂ ਗੱਲ ਕਰਨੇ ਆ ਹਰ ਮਹੀਨੇ ਮਿਹਨਤ, ਇਮਾਨਦਾਰੀ ਔਰ ਇੱਜ਼ਤ ਦੀ ਕਮਾਈਆਂ ਦੀ ਗੱਲ ਅਸੀਂ ਕਰਦੇ ਆ। ਇਹ ਫਰਕ ਹੈ। ਉਹ 4000 ਦੇ ਬੇਰੋਜ਼ਗਾਰੀ ਪੱਤੇ ਘਰ ਬੈਠਾ ਕੇ ਦੇਣਾ ਚਾਹੁੰਦੇ ਆ, ਅਸੀਂ ਹਰ ਮਹੀਨੇ 40000 ਮਿਹਨਤ ਔਰ ਇਮਾਨਦਾਰ ਇੱਜ਼ਤ ਦੀ ਕਮਾਈ ਪੰਜਾਬ ਦੇ ਭਵਿੱਖ ਯੁਵਾਵਾਂ ਨੂੰ ਦੇਣਾ ਚਾਹੁੰਦੇ ਹੈਗੇ ਆ। ਸਾਡੀ ਚੁਣੌਤੀ ਹੈਗੀ ਹੈ, ਦੇਖਦੇ ਆ ਚੁਣੌਤੀਆਂ ਨੂੰ ਸਵੀਕਾਰ ਕਰਨਗੇ ਜਾਂ ਸਿਰਫ ਆਪਣੇ ਦਾਮਨ ਤੇ ਲੱਗੇ ਕਾਲੇ ਦਾਗ ਨੂੰ ਧੋਣ ਲਈ ਉਹ ਦੂਸਰੇ ਦੇ ਦਾਮਨ ਤੇ ਕਿਚੜ ਉਛਾਲਦੇ ਰਹਿਣਗੇ। ਮੈਂ ਆਮੰਤਰਿਤ ਕਰਨੀ ਆ ਅਨਿਲ ਭਾਰਦਵਾਜ ਜੀ ਡੇਲੀ ਵਰਡ ਤੋਂ ਆਪਣਾ ਸਵਾਲ ਪੁੱਛਣ ਜੀ। ਕੀ ਬਹੁਤ ਹੋਈ ਸੀ ਜੀ? ਉੱਚੀ ਬੋਲੋ। 12 ਰੈਬਲ ਹੋਏ ਸੀ। ਭਾਜੀ ਮੇਰੀ ਨਾ ਤੁਹਾਨੂੰ ਹੱਥ ਬੰਨ ਕੇ ਬੇਨਤੀ ਹੈ, ਇਹਦੇ ਨਾਲ ਕੋਈ ਕੰਸਰਨ ਨਹੀਂ। ਫਿਰ ਜਦੋਂ ਮੈਂ ਇਹਦੇ ਤੇ ਸਾਲਾਂ ਸਾਲ ਲਾਏ ਹੈ ਔਰ ਮੈਂ ਇਸ ਨੂੰ ਰਿਲੀਜ਼ ਕਰ ਰਿਹਾ, ਫਿਰ ਉਹੀ ਕੰਮ ਹੈ ਨਾ ਵੀ ਮੁੱਦਿਆਂ ਤੇ ਖੜੋ ਨਾ ਭਟਕਾ ਦਿਓ। ਮੈਂ ਇਹਦੇ ਤੇ ਖੜੋ। ਮੈਂ ਦੁਬਾਰਾ ਨਿਵੇਦਨ, ਮੈਂ ਤੁਹਾਡੇ ਨਾਲ ਫੇਰ ਗੱਲ, ਮੈਂ ਕੱਲ ਗੱਲ ਕਰਾਂਗਾ, ਮੈਂ ਤੁਹਾਡੇ ਨਾਲ ਕੱਲ ਗੱਲ ਕਰਾਂਗਾ। ਇਹਦੇ ਨਾਲ ਕੋਈ ਕੰਸਰਨ। ਕੱਲ ਤੁਹਾਨੂੰ ਟਾਈਮ ਮਿਲੇਗਾ, 101 ਟਾਈਮ ਮਿਲੇਗਾ, 20 ਮਿੰਟ 25 ਮਿੰਟ। ਹਰ ਇੱਕ ਸਵਾਲ ਦਾ ਸਵਾਗਤ ਹੈ। ਮਿਸ਼ਰਾ ਜੀ ANI ਆਪਣਾ ਸਵਾਲ ਪੁੱਛੋ। ये कौन बैठा यहाँ? उस दिन रणदीप सिंह सुरजीवाला से साहब बैठे थे। भैया ये मैनिफेस्टो का पार्ट होने वाला है। मैं कौन हूँ? पंजाब का कांग्रेस का अध्यक्ष हूँ ना। मैं किसी प्रधान, किसी गली का प्रधान हूँ? ये बोलिए ना यार तुम। देखो जी, मैं माफी चाहूंगी, एक बार क्लियर कर देनी है। और फोटोआं कितनी लगी है मित्रा? ए पंजाब कांग्रेस दे अध्यक्ष बैठे ने, साडे घोषणा यही सवाल दे रहा हूं तुम्हें जवाब। कमेटी दे सदस्य हैगे ने, जवाब दे रही हूं। अध्यक्ष ने, साडी कमेटी दे अध्यक्ष ने ए मॉडल ओदे विच चर्चा हो रहा है। सिद्धू जी दी कोशिश है पब्लिक विच भी ले जावां, पब्लिक कोलों भी एदे विच चर्चा करा के सहमतियां करा के फाइनल निकलाई है, वो फाइनल आएगा। नेक्स्ट सवाल इंडिया टुडे। कुछ फ्रेश सवाल पूछो, बासी हो गए यार। इंडिया टुडे प्लीज, जिन्हां दा है मैनूं बोलन दो। या मैडम, मैडम आपने पंजाब मॉडल की बात की और लगातार बात भी कर रहे हैं, पर एक चीज मुझे क्या समझ आ रहा है कि जो आपका मॉडल है करप्शन का मॉडल है। आप तो चुप्पी साधते होते हैं जब ये उठा आ रहा है। दूसरा सवाल कैप्टन अमरिंदर सिंह ने भी अभी आपसे निशाना डाला है, लेकिन यू आर मेंटली अनफिट टू बी इन कांग्रेस। देखो मैडम, बिलो द बेल्ट जाना उनकी पुरानी आदत है, तभी तो पीछे लात मार के भगा दिया। मैंने जवाब दे दिया। दूसरी बात, करप्शन मॉडल। एक सरकार 10 साल, आज वो प्रेस कॉन्फ्रेंस कर रहे थे माइनिंग पे, एक सरकार 1300 किलोमीटर लेके 10 साल हर साल 40 करोड़ रुपया माइनिंग का जमा कराउंदी रही है। शर्म ना आई इन्हां नूं? हैं? ड्रग्स दे उत्ते माइनिंग का कनैक्शन लिखिया, इहदा नाम लिखिया, ये गल्लां करदा। दूजी गल, तेलंगाना एक हफ्ते दे विच 50 करोड़ रुपये कमाउंदा मैडम, ते अकाली सरकार 10 साल लगातार हर साल 40 करोड़ रुपये एक साल दे। ये करप्शन की गल करते हैं? करप्शन तो इन्हां दे प्यो दा राज सी।
ਤੁਹਾਨੂੰ नहीं पता भी इन्हों के प्यो का राज सी 10 साल 10 दे 15 दे हाँ जी। और वो बापू देख के जाऊ सारा कुछ इन्हों की बर्बादी। और मैं तुहानूं दस रहा 2 बसां सी डब वाली चोदे बाबे दियां 6,500 हो गई सारी PRTC घाटे चली गई। ये करप्शन नहीं तो होर की है ओए। इनू पुछो इन्हें जाके संदीप ट्रांसपोर्ट माधो के ट्रांसपोर्ट ऐदा करपाना ला के खरीदियां कि नहीं खरीदियां हैं। इनू पुछो ढाबियां दे उत्ते खड़ के ये ढाबियां तो पैसे वसूलते रहे कि नहीं रहे। इनू पुछो ये यूथ वाले लगाड़े एक इंस्पैक्टर की छाती के उत्ते चढ़ के अमृतसर दे विच जिहड़ा आपदी बेटी की आबरू बचाउण आया सीगा नगाड़े बजाउंदे सी कि बजाउंदे सी हैं। ते केस सिद्धू ते ने ये सत्ता पिंदी बिस्तर च सौंदे सी इहदे नाल ये समझौते कराउंदा सी। एक्सट्राडाइशन मंगी है उन्हां दी हिंदुस्तान की सरकार एक्सट्राडिशन नहीं दिंदी। 1 लाख फोटो है भजदा उह तों। अंकित जी न्यूज़ 18 पंजाब अपना सवाल और पूछिए। सुनो जाओ पता करो केबल जुझार कौन है ते किहदा फंडर है जाओ पता करो। जुझार सिंह कौन है पता करो जिहड़ा 1 MSO सारी केबल नूं चलाउंदा है। चोर दी दाढ़ी च तिनका गल्लां करदे है। अंकित न्यूज़ 18 पंजाब सवाल पूछिए। उनका एक बयान आ रहा है वो कह रहे हैं कि कोई भी मेरे बराबर में रह नहीं कर सकता। इस तरह का एक सब बयान उन्होंने बताया कि सर कोई भी तो अगर पार्टी से जनसभा करने की तो मैं ऐसा बीजेपी से निशाना साध रही है। बीजेपी कहती है कि 80 वाले हालात या जम्मू कश्मीर वाले हालात को पंजाब में पैदा करना। फोटो देख रहे तक देख रहे विचारधारा से। और एक मिनट जवाब देने दे हुण मैनूं काका सवाल दिता ना जवाब देण बहस नहीं है इत्थे बहस नहीं जवाब देण दे अगे। पंजाब दा बच्चा ना हिंदू ना मुसलमान असीं जिउणे आ गुरां दे नाल ते उन्हां गुरुआं दी विचारधारा इक्को ही है। मानस की जात सब है एक है पहचान वो एकस पिता एकस के हम बारक। इसे करके आदि अनंत दरबार साहब जिन्हें साफा बनिया भी है जिन्हें साफा बनिया नहीं वो भी हिस्सा है वह। शौ वर्णा नूं खुला किसी नूं रोक नहीं कोई ऊंच नहीं कोई नीच नहीं। जो खालसा रचिया मेरे साईं ने किहड़ी जात देखी किहड़ा कम्यूनलिज्म देखिया खालसे दा संपर्क खालस सीधा परमात्मा नाल कोई विचोला नहीं। ये पंजाब है और जदों कोई एक धर्म नूं किसी दूसरे धर्म नालों उच्चा दसदा है पंजाब पुट्ठा चलदा है। इसे करके पंजाब है। बलविंदर जी जम्मू अपना सवाल करो जी। बलविंदर जम्मू जी सवाल करो प्लीज। हाँ जी कोई नहीं लिख दो नहीं देता। ਜਿਹੜਾ ਮਾਡਲ ਹੈ ਪੰਜਾਬ ਮਾਡਲ ਠੀਕ ਹੈ ਡਾਇਰੈਕਟ ਦੇ ਨਾਲ ਲੋਕ ਸਹਿਮਤ ਜਵਾਬ ਪਰ ਕੁਐਸਚਨ ਇਹ ਹੈ ਇਹ ਮਾਡਲ ਲਾਗੂ ਕਿਵੇਂ ਕਰਨਾ ਜੇ ਜਿਹੜੀ ਕਿ ਲਾਗੂ ਕਰਨਾ ਉਹ ਐਸ ਵੇ ਪੰਜਾਬ ਚ ਆਪਸਲੂਟਲੀ ਹੋਈ ਬਹੁਤ ਸਾਰੇ ਹਲਕਿਆਂ ਦੀਆਂ ਰਿਪੋਰਟਾਂ ਹੈ ਤੇ ਉਹਨਾਂ ਨੂੰ ਠੀਕ ਕਰ ਲਈ ਤੁਸੀਂ ਕੀ ਕਰ ਰਹੇ। ਦੂਜਾ ਸੈਕੰਡ ਕੰਪਨੀ ਦੀ ਲਿਸਟ ਕਦੋਂ ਤੱਕ ਆ ਰਹੀ ਹੈ। देखो साहब एक बड़ी सिंपल कर जो सब दूसरी लिस्ट 2-4 मिनट पहली लिस्ट समझो ना एक्सपैक्ट करते सी बेचारे बड़े औखे होए ने बड़े दुखी होए ने भी आ की हो गया ये तो कांग्रेस अगे लंघ गई है। समझो मेरी गल। दूजा सवाल तुसी की कीता है। दूजा सवाल तुहाडा जड़े कह रहे हैं भी आपस चुल रहे कैप्टन अमरिंदर सिंह ये की कह के आया सी उदों सिर कलम कर दूंगा एक्सपैक्ट करता सी ये कहिए साडे परिवार दे लोग ने समझे नहीं साडे मस्तक दे भाग ने ते असी अपने मस्तक दे भाग नूं घूरांगे सियाणे ने समझे नहीं न्याणे नहीं गए ते जे कोई गलती करता है तो असी प्यार नाल समझावांगे जे फिर भी नहीं समझदा मिन्नत करांगे और हाथ जोड़ांगे। ये कोई प्रधान होने का मतलब ये नहीं है भी किसी भी कुछ भी मैं अज तक कोई शो कॉज नोटिस ही नहीं दिता कि चलो जी मोहित मल्होत्रा TV9 भारतवर्ष सवाल पूछिए।
जी सर एक बात आप समझिए, पंजाब का जो सिस्टम है इसकी मैं लड़ाई लड़ रहा हूँ। 17 साल का मेरा अनुभव है, मैंने भाग आगे हर रोज सवाल कर करके। वो सिस्टम पैसे कमाने के लिए है, वो सिस्टम धंधे का सिस्टम है। पंजाब के खजाने को मार के निजी जेबों में